ਸੋ ਜੀ ਸਟੂਡੈਂਟ ਮੇਰੇ ਨਾਲ ਲਵਪ੍ਰੀਤ ਵੀਜ਼ਾ ਆ ਗਿਆ ਇਹਨਾਂ ਦਾ ਕੈਨੇਡਾ ਦਾ ਕੰਗ੍ਰੈਚੁਲੇਸ਼ਨ ਲਵ ਫਸਟ ਆਫ ਆਲ ਤਾਂ ਥੈਂਕ ਯੂ ਮੈਮ ਅਤੇ ਮੈਂ ਲੈਂਡਮਾਰਕ ਇਮੀਗ੍ਰੇਸ਼ਨ ਦਾ ਵੀ ਬਹੁਤ ਬਹੁਤ ਥੈਂਕ ਯੂ ਕਰਦਾ ਉਹਨਾਂ ਨੇ ਮੈਨੂੰ ਇੰਨਾ ਵਧੀਆ ਐਡਵਾਈਜ਼ ਕੀਤਾ ਇੰਨਾ ਵਧੀਆ ਗਾਈਡ ਕੀਤਾ ਅਤੇ ਹੋਰ ਇਹ ਬੜੇ ਕੋਪਰੇਟਿਵ ਨੇ ਸਰ ਜਿਨ੍ਹਾਂ ਤੋਂ ਮੈਂ ਫਾਈਲ ਲਵਾਈ ਅਤੇ ਉਹਨਾਂ ਨੇ ਮੈਨੂੰ ਹਰ ਮਤਲਬ ਸਹੀ ਕੋਰਸ ਦੇ ਬਾਰੇ ਦੱਸਿਆ ਹਰ ਕੋਰਸ ਬਾਰੇ ਹਰ ਕੋਲੇਜ ਬਾਰੇ ਦੱਸਿਆ ਵੀ ਕਿਹੜਾ ਮੇਰੇ ਲਈ ਸੂਟੇਬਲ ਆ ਕਿਹੜਾ ਨਹੀਂ ਸੂਟੇਬਲ ਕਿੱਥੇ ਮੈਨੂੰ ਜਾਣਾ ਚਾਹੀਦਾ ਅਤੇ ਜਨਰਲ ਬਿਜ਼ਨਸ ਤੇ ਮੈਂ ਹੁਣ ਬਾਕੀ ਜਿਹੜੇ ਵੀ ਨਿਊ ਸਟੂਡੈਂਟਸ ਆ ਜਿਹੜੇ ਆਈਲਟਸ ਕਰ ਰਹੇ ਜਾਂ ਫਿਰ ਜਿਹਨਾਂ ਦਾ ਫਿਊਚਰ ਪਲੈਨ ਆ ਕੈਨੇਡਾ ਜਾਣ ਦਾ ਜਾਂ ਕਿਸੇ ਹੋਰ ਵੀ ਕੰਟਰੀ ਜਾਣ ਦਾ ਮੈਂ ਰੈਕਮੈਂਡ ਕਰਾਂਗਾ ਕਿ ਇੱਕ ਵਾਰੀ ਲੈਂਡਮਾਰਕ ਇਮੀਗ੍ਰੇਸ਼ਨ ਜ਼ਰੂਰ ਵਿਜ਼ਿਟ ਕਰੋ ਤੇ ਬਿਲਕੁਲ ਤੇ ਇੱਥੇ ਸਟੱਡੀ ਕੀ ਕੀਤੀ ਹੈ ਤੁਸੀਂ ਮੈਂ ਇੱਥੇ ਪਲੱਸ ਟੂ ਪਾਸ ਆਊਟ ਕਦੋਂ 2019 'ਚ ਕਿੰਨੇ ਮਾਰਕਸ ਆਏ ਕਿਹੜੀ ਸਟ੍ਰੀਮ 'ਚ ਕੀਤੀ ਸੀ ਮੈਂ ਕਮਰਸ ਸਟ੍ਰੀਮ 'ਚ ਕੀਤੀ ਸੀ ਤੇ 75% ਸੀਗੇ ਓਕੇ ਨਾਈਸ ਤੇ ਫਿਰ ਆਈਲਟਸ ਤੋਂ ਕਿੰਨੇ ਮਾਰਕਸ ਆਏ ਆਈਲਟਸ ਤੋਂ ਮੇਰੇ ਓਵਰਆਲ 6.5 ਵੈਸੇ ਤਾਂ ਕਾਫੀ ਟਾਈਮ ਤਾਂ ਨਹੀਂ ਲੱਗਾ ਮਤਲਬ ਮੰਥ ਇੱਕ ਦੇ ਵਿੱਚ ਮੇਰਾ ਵੀਜ਼ਾ ਆ ਗਿਆ ਠੀਕ ਹੈ ਚਲੋ ਕੰਗ੍ਰੈਚੁਲੇਸ਼ਨ ਬੈਸਟ ਆਫ ਲੱਕ ਥੈਂਕ ਯੂ ਥੈਂਕ ਯੂ